ਵੈਲਕਮ ਜੀ ਮੈਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਸੇਵ ਹਿਸਟੋਰੀਕਲ ਪਲੇਸਿਸ ਆਫ ਪਾਕਿਸਤਾਨ ਖੋਰੇ ਸੱਚ ਸੰਤਾਲੀ ਦੇ ਸਿਕਰੇਟ ਫੁੱਟਸਟੈਪਸ ਇਨ ਪਾਕਿਸਤਾਨ ਔਰ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਵਾਂ ਚੱਕ 565 ਕਲੰਦਰਾਂ ਵਾਲਾ 12 ਕਿਲੋਮੀਟਰ ਔਰ 4 ਕੋਹ ਦੇ ਫਾਸਲੇ 'ਤੇ ਹਾਂ ਇਸ ਵੇਲੇ ਮੈਂ ਨਨਕਾਣਾ ਸਾਹਿਬ ਤੋਂ ਅਤੇ ਮੈਂ ਅੱਜ ਫੁੱਟਸਟੈਪਸ ਲੱਭ ਰਿਹਾ ਵਾਂ ਅਜੇਪਾਲ ਸਿੰਘ ਪਟਵਾਰੀ ਸਾਹਿਬ ਜਿਹੜੇ ਕਿ ਹਾਲ ਮੁਕਾਮ ਜਿਹੜੇ ਨੇ ਇਸ ਵੇਲੇ ਹੁੰਦੇ ਨੇ ਮੈਲਬਰਨ ਆਸਟ੍ਰੇਲੀਆ ਦੇ ਵਿੱਚ ਔਰ ਈਸਟ ਪੰਜਾਬ ਦੇ ਵਿੱਚ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਸਨ ਉਹਨਾਂ ਦੇ ਦਾਦਾ ਜੀ ਸਰਦਾਰ ਮਹਿੰਦਰ ਸਿੰਘ ਜਿਹੜੇ ਨੇ ਉਹਨਾਂ ਦੇ ਫੁੱਟਸਟੈਪਸ ਮੈਂ ਲੱਭਦਾ ਹੋਇਆ ਅੱਜ ਜਿਹੜਾ ਮੈਂ ਪਹੁੰਚਿਆ ਵਾਂ ਚੱਕ 565 ਦੇ ਵਿੱਚ ਮੇਰੇ ਨਾਲ ਬਾਬਾ ਫਲਾ ਸਾਹਿਬ ਦੇ ਜਿਹੜੇ ਨੇ ਪੋਤਰੇ ਹਾਜੀ ਨਜ਼ੀਰ ਸਾਹਿਬ ਨੇ ਹਾਜੀ ਨਜ਼ੀਰ ਹੁਸੈਨ ਸਾਹਿਬ ਜਿਹੜੇ ਨੇ ਬਾਬਾ ਫਲਾ ਜੀ ਦੇ ਪੋਤੇ ਨੇ ਇਹ ਸਾਡੇ ਕੋਲ ਆਖਰੀ ਨਿਸ਼ਾਨੀ ਹੈ ਤਰੀਕ ਦੀ ਪੂਰੇ ਪਿੰਡ ਦੀ ਮੈਂ ਦਰਸ਼ਕ ਦੇ ਨਾਲ ਲਓਗੇ ਤਾਂ ਮੈਨੂੰ ਸਮਝਾਏਗਾ ਪਿਆ ਸੀ ਮੈਂ ਦਰਸ਼ਕ ਨੂੰ ਨਾਲ ਲਓਗੇ ਤਾਂ ਸਮਝ ਆਏਗਾ ਪਰ ਨਜ਼ੀਰ ਸਾਹਿਬ ਨੇ ਅਸੀਂ ਖੇਡਦੇ ਰਹੇ ਹਾਂ ਆਓ ਜੀ ਅਸੀਂ ਹੁਣ ਇਸ ਵੇਲੇ ਦਿਖਾਉਣ ਜਾ ਰਹੇ ਹਾਂ ਜਿਹੜੀ ਲੈਂਡ ਸੀ ਮੁਰੱਬਾ ਸੀ ਹਾਂਜੀ ਅਤੇ ਕਿਸ ਜਗ੍ਹਾ ਦੇ ਉੱਤੇ ਸੀ ਜੰਮੂ ਵਾਲਾ ਜਿਹੜਾ ਮੁਰੱਬਾ ਸੀ ਜੰਮੂ ਤਾਂ ਖੈਰ ਖਤਮ ਹੋ ਗਏ ਨੇ ਜੰਮੂ ਖਤਮ ਹੋ ਗਏ ਨੇ ਲੇਕਿਨ ਮੁਰੱਬੇ ਦੀ ਦਸ ਹਲੇ ਵੀ ਪੈਂਦੀ ਹੈ ਅਤੇ ਆਓ ਅਸੀਂ ਜਿਹੜਾ ਨਾ ਰਲ ਕੇ ਇੱਕ ਤਾਂ ਰਸਤੇ 'ਚ ਤੁਹਾਨੂੰ ਪਹਿਲੇ ਦਿਖਾਉਂਦੇ ਹਾਂ ਪੰਜਾਬੀ ਡੇਰਾ ਔਰ ਪੰਜਾਬੀ ਡੇਰੇ 'ਤੇ ਕੁਛ ਬਜ਼ੁਰਗ ਬੈਠੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਚੱਲਦੇ ਹਾਂ ਅਸਲਾਮ ਵਾਲੇਕੁਮ ਜੀ ਜੀ ਮੈਨੂੰ ਥੋੜ੍ਹੀ ਜਿਹੀ ਫਿਰ ਗਲਤ ਫਹਿਮੀ ਹੋ ਜਾਣੀ ਹੈ ਇੱਥੇ ਅਤੇ ਮੈਂ ਅੱਛਾ ਜੀ ਸਰਦਾਰ ਮਹਿੰਦਰ ਸਿੰਘ ਅਜੇਪਾਲ ਸਿੰਘ ਪਟਵਾਰੀ ਜੀ ਅਤੇ ਦੋਵੇਂ ਬਜ਼ੁਰਗ ਜਿਹੜੇ ਨੇ ਤੁਹਾਡੇ ਦਾਦਾ ਜੀ ਦੇ ਜਿਹੜੇ ਗੁਆਂਢੀ ਜਿਨ੍ਹਾਂ ਦੀ ਜ਼ਮੀਨ ਵੀ ਗੁਆਂਢ ਸੀ ਜੰਮੂ ਵਾਲਾ ਜਿਹੜਾ ਮੁਰੱਬਾ ਸੀ ਮਹਿੰਦਰ ਸਿੰਘ ਦਾ ਜਿਹੜਾ ਅੱਗੋਂ ਪੋਤਰਾ ਹੈ ਨਾ ਹਾਂਜੀ ਮੈਂ ਉਹਦੀ ਵਜ੍ਹਾ ਨਾਲ ਉਹ ਮੇਰਾ ਦੋਸਤ ਹੈ ਅੱਛਾ ਇੰਟਰਨੈਟ ਦੇ ਉੱਤੇ ਸਾਡਾ ਵੀ ਮਹਿੰਦਰ ਜਿਹੜਾ ਦੋਸਤ ਹੁੰਦਾ ਸੀ ਜਿਹੜਾ ਕੇਸਰ ਸਿੰਘ ਦਾ ਪੁੱਤਰ ਸੀ ਕੇਸਰ ਸਿੰਘ ਦਾ ਸਰਦਾਰ ਕੇਸਰ ਸਿੰਘ ਦਾ ਅੱਜ ਉਹਦਾ ਜਿਹੜਾ ਪੋਤਰਾ ਹੈ ਉਹ ਕਹਿੰਦਾ ਹੈ ਕਿ ਵੀ ਮੈਨੂੰ ਆਪਣੇ ਵੱਡਿਆਂ ਦਾ ਪਿੰਡ ਵੇਖਣਾ ਹਾਂਜੀ ਮੈਂ ਆਪਣੇ ਵੱਡਿਆਂ ਦੇ ਪਿੰਡ ਦੇ ਲੋਕਾਂ ਨਾਲ ਗੱਲ ਕਰਨਾ ਚਾਹੁੰਦਾ ਵਾਂ ਮੈਂ ਦੇਖਣਾ ਚਾਹੁੰਦਾ ਮੈਂ ਉਹਨਾਂ ਲੋਕਾਂ ਨੂੰ ਮਿਲਣਾ ਚਾਹੁੰਦਾ ਵਾਂ ਕਿ ਉਸ ਪਿੰਡ ਦੇ ਵਿੱਚ ਕੀ ਤਬਦੀਲੀ ਆਈ ਹੈ ਕਿੰਝ ਸਾਡਾ ਮੁਰੱਬਾ ਕਿੱਥੇ ਹੁੰਦਾ ਸੀ ਸਾਡਾ ਘਰ ਕਿੱਥੇ ਹੁੰਦਾ ਸੀ ਹਾਂਜੀ ਮੇਰਾ ਖਿਆਲ ਹੈ ਕਿ ਇਹ ਵੀਡੀਓ ਕਲੋਜ਼ ਕਰਨ ਤੋਂ ਬਾਅਦ ਮੈਂ ਉਹਨਾਂ ਨਾਲ ਮੈਂ ਤੁਹਾਡੀ ਗੱਲ ਕਰਾਉਣਾ ਵਾਂ ਤੁਸੀਂ ਆਓ ਨਾ ਜੁੱਤੀ ਪਾਓ ਅਤੇ ਸਾਨੂੰ ਜ਼ਰਾ ਮੁਰੱਬਾ ਦਿਖਾ ਦਿਓ ਕਿ ਵੀ ਕਿੱਥੇ ਤੁਹਾਡੀ ਜ਼ਮੀਨ ਕਿੱਥੇ ਹੁੰਦੀ ਸੀ ਉਹਨਾਂ ਨੂੰ ਪਹਿਲੀ ਨਾ ਪਹਿਲੀ ਦਾ ਤੁਹਾਡਾ ਬੰਨਾ ਕਿਹੜਾ ਲੱਗਦਾ ਸੀ ਨਾਲ ਬੰਨਾ ਇਹਦਾ ਨਾਲ ਲੱਗਦਾ ਬੰਨੇ ਨਾ ਬੰਨਾ ਸਾਂਝਾ ਇਹਦਾ ਸਾਡਾ ਆ ਜਾ ਆ ਨਾਲ ਕੀ ਨਾਲ ਬੰਨਾ ਬਾਠ ਮਰਬਾ ਕੀ ਮਰਬਾ ਬਾਠ ਆ ਤਾਂ ਆ ਮਰਬਾ ਅੱਛਾ ਸਾਡਾ ਉਹਨਾਂ ਦਾ ਕਿੰਨਾ ਸੀ 63 ਮਰਬਾ 63 ਮਰਬਾ ਜੀ ਉਹਦਾ ਅਤੇ ਇਹ ਮੈਂ ਬਿਟਰ ਟਰੁੱਥ ਜਿਹੜੇ ਨੇ ਬਿਟਰ ਟਰੁੱਥ ਅੱਜ ਜਿਹੜੇ ਨੇ ਮੈਨੂੰ ਸੋਹਣੇ ਜਿਹੇ ਲੱਗਦੇ ਪਏ ਨੇ ਅੱਜ ਮਿੱਠੇ ਲੱਗ ਰਹੇ ਨੇ ਅੱਜ ਮੈਂ ਖੋਰੇ ਨਹੀਂ ਕਹਿਣਾ ਅੱਜ ਮੈਂ ਇਹਨਾਂ ਨੂੰ ਕਹਿਣਾ ਮਿੱਠੇ ਸੱਚ 47 ਦੇ ਜਿਹੜੇ ਨੇ ਕਿਉਂਕਿ ਪਿਆਰ ਭਰੇ ਮਿੱਠੇ ਮਿੱਠੇ ਜਿਹੜੇ ਮੇਰੇ ਬਜ਼ੁਰਗ ਨੇ ਸਾਰੇ ਮੁੰਡੇ ਜਿਹੜੇ ਨੇ ਇੱਥੇ ਨਜ਼ਰ ਆ ਗਏ ਨੇ ਔਰ ਇਹ ਉਹ ਬਜ਼ੁਰਗ ਨੇ ਜਿਹੜੇ ਕਿ ਤੁਹਾਡੇ ਗ੍ਰੈਂਡਫਾਦਰਸ ਨੂੰ ਜਾਣਦੇ ਸਨ ਉਹਨਾਂ ਦੇ ਨਾਲ ਖੇਡਦੇ ਸਨ ਠੀਕ ਹੈ ਜੀ ਮਹਿੰਦਰ ਸਿੰਘ ਦੀ ਸ਼ਾਦੀ ਹੋਈ ਸੀ ਜੀ ਜਾ ਕੇ ਔਰ ਮਹਿੰਦਰ ਸਿੰਘ ਦਾ ਅੱਗੋਂ ਜਿਹੜਾ ਬੇਟਾ ਸੀ ਉਹ ਹੋਇਆ ਸਰਬਜੀਤ ਸਿੰਘ ਸਰਬਜੀਤ ਸਿੰਘ ਦਾ ਅੱਗੋਂ ਜਿਹੜਾ ਪੁੱਤਰ ਸੀ ਨਾ ਉਹ ਸੀ ਅਜੇਪਾਲ ਸਿੰਘ ਪਟਵਾਰੀ ਉਹ ਅੱਜ ਕੱਲ੍ਹ ਹੁੰਦਾ ਮੈਲਬਰਨ ਦੇ ਵਿੱਚ ਯਾਨੀ ਕਿ ਆਸਟ੍ਰੇਲੀਆ ਦਾ ਇੱਕ ਸ਼ਹਿਰ ਹੈ ਉੱਥੇ ਹੁੰਦਾ ਉੱਥੋਂ ਨੇ ਮੇਰੇ ਨਾਲ ਰਾਬਤਾ ਕੀਤਾ ਸੀ ਕਿ ਮੈਨੂੰ ਮੇਰੇ ਦਾਦੇ ਦਾ ਪਿੰਡ ਦਿਖਾ ਦਿਓ ਔਰ ਸਾਡੀ ਜ਼ਮੀਨ ਦਿਖਾ ਦਿਓ
ਤੇ ਬਿਸਮਿਲ੍ਲਾ ਜੀ ਆਵੇ ਹਾਂ ਜੀ ਆਓ ਜੀ ਚਲੋ ਜੀ ਨੈਕਸਟ ਤੇ ਜੀ ਜੇ ਮਰਜੀ ਆ ਜਾਓ ਜੀ ਇੱਥੇ ਕੋਈ ਅਜੇ ਪਾਲ ਜੀ ਤੁਹਾਨੂੰ ਦਾਵਤ ਹੈ ਆਪਣੇ ਦਾਦਾ ਜੀ ਦੇ ਦੋਸਤਾਂ ਵੱਲੋਂ ਉਹਨਾਂ ਨੇ ਕਿਹਾ ਜੀ ਸਤ ਬਿਸਮਿਲ੍ਲਾ ਜੀ ਆਇਆਂ ਨੂੰ ਹਾਂ ਜੀ ਤੁਸੀਂ ਆਓ ਜਿਸ ਵੇਲੇ ਦਿਲ ਕਰੇ ਅਸੀਂ ਬੜੀ ਖੁਸ਼ੀ ਆ ਸਾਨੂੰ ਖੁਸ਼ੀ ਆ ਤੇ ਕਹਿ ਰਹੇ ਨੇ ਜੀ ਤੁਸੀਂ ਆਓ ਮਿਲੋ ਔਰ ਆਪਣੇ ਬਾਲਾ ਜੀ ਨੂੰ ਨਾਲ ਲੈ ਕੇ ਤੁਹਾਡੇ ਨਾਲ ਚੱਲਾਂਗੇ ਅਸੀਂ ਅਸੀਂ ਵੀ ਚੱਲਾਂਗੇ ਉੱਥੇ ਸਾਨੂੰ ਕੋਈ ਤੁਹਾਡਾ ਘਰ ਵੀ ਤੁਹਾਨੂੰ ਦੱਸਾਂਗੇ ਹਾਂਜੀ ਜਿਹੜਾ ਜਿੱਥੇ ਤੁਸੀਂ ਤੁਹਾਡੇ ਵੜ ਕੇ ਰਹਿ ਰਹੇ ਸਨ ਆਹੋ ਉਹ ਵੀ ਦੱਸਾਂਗੇ ਕਿਹੜਾ ਆਂਡੀ ਕੋਣੀ ਉਹ ਵੀ ਦੱਸਾਂਗੇ ਅੱਛਾ ਦੇਖੋ ਜੀ ਬੰਦਾ ਲੱਭਣ ਲਈ ਜਾਵੇ ਤੇ ਰੱਬ ਲੱਭ ਜਾਂਦਾ ਹੈ ਤੇ ਇਨਸਾਨ ਹੈ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਅੱਜ ਕੁਛ ਚੰਗਾ ਕਰਕੇ ਜਾ ਰਿਹਾ ਔਰ ਕੁਛ ਮੈਂ ਚੰਗਾ ਲੱਭ ਰਿਹਾ ਵਾਂ ਆਓ ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਵਾਂ ਸਰਦਾਰ ਮਹਿੰਦਰ ਸਿੰਘ ਸਾਹਿਬ ਦਾ ਜਿਹੜਾ ਹੈ ਮੁਰੱਬਾ ਜੰਮੂ ਵਾਲਾ ਮੁਰੱਬਾ ਪਾਣੀ ਨਾ ਪੀ ਲਈਏ ਸਰ ਮਿਲ ਗਏ ਤੋ ਤੁਹਾਡੇ ਘਰ ਦਾ ਪਾਣੀ ਤੁਹਾਡੇ ਮੁਰਬਿਆਂ ਦਾ ਪੈਲੀ ਦਾ ਪਾਣੀ ਮੈਂ ਕੈਸੇ ਵੀ ਪੀ ਲਈਏ ਬਹੁਤ ਮਿੱਠਾ ਅਜੇ ਪਾਲ ਸਿੰਘ ਜੀ ਤੁਹਾਨੂੰ ਇਹ ਕੋਇਲ ਵੀ ਬੁਲਾ ਰਹੀ ਹੈ ਕਿ ਘਰ ਆ ਜਾ ਪਰਦੇਸੀ ਤੈਨੂੰ ਤੇਰਾ ਦੇਸ਼ ਬੁਲਾਵੇ ਹੈ ਫੈਸਲਾਬਾਦ ਅੱਛਾ ਜੀ ਕਹਿ ਰਹੇ ਨੇ ਕਿ ਇਹ ਸਾਰਾ ਜਿਹੜਾ ਹੈ ਇਹ ਪੂਰੀ ਲੈਂਡ ਜਿਹੜੀ ਨਜ਼ਰ ਆ ਰਹੀ ਹੈ ਇਹ ਤੋੜ ਮੁਰੱਬਾ ਜਿਹੜਾ ਸੀ ਇਹ ਕੇਸਰ ਸਿੰਘ ਦਾ ਮੁਰੱਬਾ ਕਹਿੰਦੇ ਨੇ ਇਹਨੂੰ ਸਰਦਾਰ ਕੇਸਰ ਸਿੰਘ ਜੀ ਦਾ ਮੁਰੱਬਾ ਯਾਨੀ ਕਿ ਤੁਹਾਡੇ ਗ੍ਰੈਂਡ ਫੋਰ ਫਾਦਰ ਸਰਦਾਰ ਮਹਿੰਦਰ ਸਿੰਘ ਦੇ ਵਾਲਿਦ ਜਿਹੜੇ ਸਨ ਕੇਸਰ ਸਿੰਘ ਇਹ ਉਹਨਾਂ ਦੇ ਨਾਮ ਤੋਂ ਅੱਜ ਵੀ ਇਹ ਮੁਰੱਬਾ ਜਾਣਿਆ ਜਾਂਦਾ ਕਿ ਅੱਜ ਵੀ ਉਹੀ ਕਹਿੰਦੇ ਨੇ ਕਿ ਸਰਦਾਰਾਂ ਦਾ ਮੁਰੱਬਾ ਹੈ ਜਿਹੜਾ ਹੈ ਅਤੇ ਨਾਲ ਤੁਸੀਂ ਕੀ ਦੱਸਿਆ ਦੂਸਰੇ ਸਰਦਾਰ ਦਾ ਜਿਹਨਾਂ ਦਾ ਮੁਰੱਬਾ ਸੀ ਅੱਛਾ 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 ਇੱਕ ਹੋਰ ਸਰਦਾਰ ਜੀ ਨੇ ਨਾਲ ਗੁਆਂਢ ਦੇ ਵਿੱਚ ਉਹਨਾਂ ਦਾ ਵੀ ਮੁਰੱਬਾ ਪੈਂਦਾ ਅਤੇ ਬੜੀ ਖੁਸ਼ੀ ਹੋ ਰਹੀ ਹੈ ਔਰ ਮੈਨੂੰ ਬੜਾ ਹੈ ਸਾਰਾ ਕੁਝ ਦੇਖ ਕੇ ਕਿ ਵੀ ਮੈਂ ਐਟਲੀਸਟ ਤੁਹਾਡੇ ਜੰਮੂ ਵਾਲੇ ਮੁਰੱਬੇ 'ਤੇ ਪਹੁੰਚ ਗਿਆ ਵਾਂ ਲੇਕਿਨ ਜੰਮੂ ਤਾਂ ਮੈਨੂੰ ਕੋਈ ਨਹੀਂ ਲੱਭੇ ਉਹਨਾਂ ਨੇ ਦੱਸਿਆ ਕਿ ਵਕਤ ਦੇ ਨਾਲ ਨਾਲ ਜਿਹੜੇ ਨੇ ਜੰਮੂ ਖਤਮ ਹੋ ਗਏ ਨੇ ਮੈਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਸੇਵ ਹਿਸਟੋਰੀਕਲ ਪਲੇਸਿਸ ਔਫ ਪਾਕਿਸਤਾਨ ਸੇਵ ਗੁਰਦੁਆਰਾਜ਼ ਐਂਡ ਟੈਂਪਲਸ ਔਫ ਪਾਕਿਸਤਾਨ ਪੰਜਾਬ ਪੇਜ ਜੀ ਹੈ ਮੇਰਾ ਪਾਕਿਸਤਾਨ ਔਰ ਗਰੁੱਪ ਹੈ ਪਿਆਰਾ ਨਨਕਾਨਾ ਔਰ ਨਨਕਾਨੇ ਕੇ ਰੰਗ ਲਾਹੌਰ ਸ਼ਨਾਸੀ ਫਾਊਂਡੇਸ਼ਨ ਮੇਰੇ ਨਾਲ ਨੇ ਅੱਜ ਦੇ ਸਫ਼ਰ ਦੇ ਵਿੱਚ ਮੇਰੇ ਨਾਲ ਆਏ ਨੇ ਫੈਜ਼ਾਨ ਅਬਾਸ ਲਾਹੌਰ ਦਾ ਖੋਜੀ ਵੀ ਹੈ ਅਤੇ ਇਹ ਅੱਗੋਂ ਬੇਟੇ ਨੇ ਮਤਲਬ ਕਿ ਗ੍ਰੈਂਡ ਸਨ ਨੇ ਉਹਨਾਂ ਦੇ ਬਾਬਾ ਫੱਲਾ ਜੀ ਦੇ ਜਿਹੜਾ ਪੋਤਾ ਹੈ ਉਹਨਾਂ ਦੇ ਅੱਗੋਂ ਬੇਟੇ ਨੇ ਠੀਕ ਹੈ ਜੀ ਬੂਟੇ ਬੜੀ ਦੂਰ ਦੂਰ ਤੱਕ ਲੱਗੇ ਨੇ ਜੇ ਅਜੇ ਪਾਲ ਸਿੰਘ ਪਟਵਾਰੀ ਜੀ ਤੁਸੀਂ ਗ੍ਰੈਂਡ ਸਨ ਹੋ ਅਤੇ ਇਹ ਵੀ ਅੱਗੋਂ ਗ੍ਰੈਂਡ ਸਨ ਨੇ ਗ੍ਰੈਂਡ ਸਨ ਦੇ ਬੇਟੇ ਅੱਗੋਂ ਨੇ ਦੇਖ ਲਓ ਜੀ ਉਹਨਾਂ ਦੇ ਹਾਣੀ ਹੋਏ ਹਾਂ ਉਹਨਾਂ ਦੇ ਹਾਣੀ ਹੋਏ ਇਹ ਤੁਹਾਡੇ ਹਾਣੀ ਨੇ ਅਜੇ ਪਾਲ ਸਿੰਘ ਜੀ ਸਾਹਮਣੇ ਲੱਗਾ
ਇਹ ਜਿਹੜਾ ਕੋਠਰੀ ਇਹ ਜਿੱਥੇ ਕੋਠਰੀ ਜੀ ਬਣੀ ਹੈ ਇਹ ਲਾਸਟ ਹੱਦ ਹੈ ਜੀ ਤੁਹਾਡੇ ਮੁਰੱਬੇ ਦੀ ਹਾਂਜੀ ਇਹ ਇਹ ਦੇਖੋ ਤੁਸੀਂ ਉਧਰੋਂ ਉਧਰੋਂ ਜੀ ਇਹ ਮਤਲਬ ਇਹ ਵੱਠ ਜਿਹੜੀ ਇਹ ਹੱਦ ਹੈ ਠੀਕ ਹੈ ਇਹ ਜਿਹੜੀ ਨਹੀਂ ਵੱਟ ਹੈ ਜਿਹੜੀ ਕਾਲੀ ਕਾਲੀ ਅੱਛਾ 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 ਜਿੱਥੋਂ ਤੱਕ ਇਹ ਖਰਬੂਜ਼ਿਆਂ ਦੇ ਇਹ ਜਿਹੜੀ ਨਹੀਂ ਜਾਂਦੀ ਪਈ ਵੱਟ ਉਹ ਜਿਹੜਾ ਅੱਛਾ ਖਰਬੂਜ਼ੇ ਲੱਗੇ ਨੇ ਆਇਆ ਖਰਬੂਜ਼ੇ ਲੱਗੇ ਨੇ ਜੀ ਵਾਹ ਜੀ ਵਾਹ ਖੱਖੜੀਆਂ ਲੱਗੀਆਂ ਨੇ ਜੀ ਅੱਗੇ ਸਾਰੇ ਖਰਬੂਜ਼ੇ ਦੀ ਜਿਹੜੀ ਫਸਲ ਹੈ ਉਹ ਲੱਗੀ ਹੋਈ ਹੈ ਉਸ ਤੋਂ ਬਾਅਦ ਅੰਬ ਦਾ ਬੂਟਾ ਅੱਗੇ ਅੰਬ ਦਾ ਬੂਟਾ ਉਸ ਤੋਂ ਬਾਅਦ ਇਹ ਜਿਹੜਾ ਇਹ ਮਾਨ ਹੈ ਇਹ ਲੋਬੀਆ ਜੀ ਅੱਛਾ ਲੋਬੀਆ ਪਿਆ ਜੀ ਇਹ ਰਾਜਮਾ ਲਾਇਆ ਹੋਇਆ ਤੇ ਉਧਰ ਪਿੱਛੇ ਕਮਾਦ ਲੱਗਾ ਹੈ ਜ਼ਮੀਨ ਦੇ ਵਿੱਚ ਤੇ ਅੱਜ ਵੀ ਉਹ ਦੱਸ ਰਹੇ ਨੇ ਕਿ ਸੋਨਾ ਉਗਲਦੀ ਹੈ ਇੱਥੋਂ ਜਿਹੜੀ ਹੈ ਕਣਕ ਜਿਹੜੀ ਹੈ ਵੱਢੀ ਹੈ ਇੱਥੋਂ ਔਰ ਇਹ ਪਿੱਛੇ ਖਰਬੂਜ਼ੇ ਲੱਗੇ ਨੇ ਔਰ ਉਸ ਤੋਂ ਬਾਅਦ ਜਿਹੜਾ ਇਹ ਜਿਹੜੇ ਲੋਬੀਆ ਔਰ ਉਸ ਤੋਂ ਬਾਅਦ ਅੱਗੇ ਜਿਹੜਾ ਉਹ ਲੱਗਾ ਹੋਇਆ ਗੰਨਾ ਔਰ ਗੰਨੇ ਤੋਂ ਅੱਗੇ ਇਹ ਨਾਲ ਜਿਹੜਾ ਕਮਾਦ ਲੱਗਾ ਔਰ ਅੱਗੇ ਪਿੱਛੇ ਬਰਸੀਨ ਹੈ ਲੈਣ ਬਿਜਲੀ ਦੀ ਮਤਲਬ ਮੇਨ ਲਾਈਨ ਬਿਜਲੀ ਦੀ ਤੁਹਾਡੇ ਮੁਰੱਬੇ ਦੇ ਵਿੱਚੋਂ ਨੂੰ ਗੁਜ਼ਰ ਰਹੀ ਹੈ ਅੱਛਾ ਅੱਛਾ ਮੇਨ ਲਾਈਨ ਜਾ ਰਹੀ ਹੈ ਵੈਰੀ ਗੁੱਡ ਲੈਣ ਬਿਜਲੀ ਤੇ ਇਸ ਮੇਨ ਲਾਈਨ ਤੇ ਉਹ ਟਿਊਬਵੈਲ ਲੱਗਾ ਵੈਰੀ ਗੁੱਡ ਉਹ ਟਿਊਬਵੈਲ ਲੱਗਾ ਤੁਹਾਡੇ ਮੁਰੱਬੇ ਦੇ ਵਿੱਚੋਂ ਮੇਨ ਲਾਈਨ ਬਿਜਲੀ ਦੀ ਜਾ ਰਹੀ ਹੈ ਇਹ ਪਾਣੀ ਆ ਰਿਹਾ ਤੁਹਾਡੀਆਂ ਜ਼ਮੀਨਾਂ ਲਈ ਹਾਂਜੀ ਔਰ ਇਸ ਵੇਲੇ ਜਿਹੜਾ ਇਹ ਮੇਨ ਰੋਡ ਦੇ ਨਾਲ ਹੈ ਇਹ ਮੇਰੇ ਨਾਲ ਨੇ ਜੀ ਲਾਹੌਰ ਦਾ ਖੋਜੀ ਪਹਿਲੀ ਦੇ ਅੰਦਰ ਆਪਣਾ ਆਪਣਾ ਤਾਰਫ ਕਰਵਾਉਂਦੇ ਜਾਓ ਅਹਿਸਾਨ ਮਿਰਜ਼ਾ ਨਨਕਾਣੇ ਕੇ ਰੰਗ ਵਸੀਮ ਅਬਾਸ ਨਨਕਾਣੇ ਕੇ ਰੰਗ ਲਾਹੌਰ ਕਾ ਖੋਜੀ ਲਾਹੌਰ ਸ਼ਨਾਸੀ ਫਾਊਂਡੇਸ਼ਨ ਫੈਜ਼ਾਨ ਅਬਾਸ ਇਹ ਅੱਜ ਮੇਰੇ ਨਾਲ ਆਏ ਹੋਏ ਨੇ ਦੋ ਵੀ ਨਨਕਾਣਾ ਟਾਈਮ ਹਾਂ ਦੈਟਸ ਵੈਰੀ ਗੁੱਡ ਜੀ ਅਰਸ਼ਦ ਅਲੀ ਅੱਛਾ ਜੀ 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 ਪੜ ਪੋਤਰੇ ਜੀ ਜਿਹੜੇ ਨੇ ਉਹ ਨੇ ਨਾਲ ਜਿਹੜੀ ਹੈ ਰੋਡ ਜਾ ਰਹੀ ਹੈ ਰੋਡ ਦੇ ਵਿੱਚੋਂ ਮਤਲਬ ਹੱਦ ਹੈ ਮਤਲਬ ਅੱਛਾ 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 ਉਹ ਦਰਖਤ ਹੈ ਇਹ ਜਿਹੜੇ ਜਾਨਵਰ ਨੇ ਇਹ ਰੋਡ ਦੀ ਹੱਦ ਤੇ ਨੇ ਜਿਹੜੇ ਇਹਨਾਂ ਦੇ ਮੁਰੱਬੇ ਦੇ ਮਤਲਬ ਹੈ ਕਿ ਉਰਲੀ ਸਾਈਡ ਤੇ ਠੀਕ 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 ਅੱਛਾ ਦੱਸਿਆ ਜਾ ਰਿਹਾ ਜੀ ਮੁਰੱਬੇ ਦੇ ਕਾਫੀ ਟੋਟੇ ਹੋ ਗਏ ਨੇ ਬਾਕੀ ਜਿਹੜੇ ਲੋਕ ਮੁਹਾਜ਼ਰ ਆਏ ਸੀ ਜਿਹੜੇ ਉੱਥੋਂ ਮਾਈਗ੍ਰੇਟ ਕਰਕੇ ਆਏ ਨਾ ਉਹਨਾਂ ਨੂੰ ਇਹ ਮੁਰੱਬੇ ਪਏ ਨੇ ਅੱਗੋਂ ਲੇਕਿਨ ਅੱਜ ਵੀ ਇਹ ਸੰਘਣੀਆਂ ਛਾਵਾਂ ਇਹ ਪਿਆਰ ਭਰਾ ਸਾਰਾ ਕੁਛ ਜਿਹੜਾ ਨਜ਼ਰ ਆ ਰਿਹਾ ਸਭ ਇਹ ਕਹਿ ਰਹੇ ਨੇ ਕਿ ਬੜਾ ਅੱਛਾ ਟਾਈਮ ਗੁਜ਼ਰਿਆ ਬੜੇ ਅੱਛੇ ਲੋਕ ਸਨ ਸਾਡੇ ਨਾਲ ਸਨ ਇੱਥੇ ਵੱਡ ਵਡੇਰੇ ਜਿੰਨੇ ਵੀ ਨੇ ਇੱਥੇ ਦੇ ਉਹ ਡੇਰੇ ਦੇ ਉੱਤੇ ਦੇਖੋ ਅੱਜ ਵੀ ਇਹੀ ਗੱਲਾਂ ਕਰ ਰਹੇ ਨੇ ਕਿ ਸਭ ਲੋਕਾਂ ਨਾਲ ਸਾਡਾ ਬਹੁਤ ਅੱਛਾ ਟਾਈਮ ਗੁਜ਼ਰਦਾ ਸੀ ਯਾਦ ਕਰਦੇ ਨੇ ਕਹਿੰਦੇ ਨੇ ਕਿ ਵਾਕਈ ਮਤਲਬ ਅੱਛੇ ਲੋਕ ਸੀ ਬਹੁਤ ਅੱਛੀਆਂ ਰਸਮਾਂ ਸੀ ਅਜੇ ਵੀ ਇੱਥੇ ਰਸਮਾਂ ਜਿਹੜੀਆਂ ਨੇ ਜ਼ਿਆਦਾਤਰ ਉਹ ਪੁਰਾਣੀਆਂ ਰਸਮਾਂ ਹੀ ਪੁਰਾਣੀਆਂ ਰਸਮਾਂ ਚੱਲਦੀਆਂ ਪਈਆਂ ਨੇ ਜਿਹੜੀਆਂ ਉਸ ਵਕਤ ਮਤਲਬ ਪਾਰਟੀਸ਼ਨ ਦੇ ਵਕਤ ਜਿਹੜੀਆਂ ਸੀ ਨਾ ਰਸਮਾਂ ਉਹ ਰਸਮਾਂ ਅਜੇ ਵੀ ਸਾਡੇ ਮਤਲਬ ਸਹੀ ਹੈ ਅੱਛਾ ਮਾਂ ਦੇ ਨਾਲ ਨਾਮੋ ਸੀ ਬੱਚੋ ਮੈਂ ਤੁਹਾਨੂੰ ਦੱਸਾਂ ਅੱਛਾ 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 ਸਾਡਾ ਚਲੋ ਕਾਟ ਬੜਿਆ ਹਨ ਉਹਨਾਂ ਨਾਲ ਜੀ ਜੀ ਮੈਂ ਜੋ ਉਹਨਾਂ ਨੂੰ ਜੋਗ ਦਿੱਤੀ ਸੀ ਉਹਦੇ ਮੋਢੇ ਜਦੋਂ ਗਜ਼ਲ ਪਿਆਰਾ ਸੰਨ 47 'ਚ ਮਹਿੰਦਰ ਨੂੰ ਲਈ ਸੀ ਹਾਂਜੀ ਸਾਡੇ ਉਹਨਾਂ ਨੇ ਬੜੇ ਜੀ ਮੈਂ ਤੁਹਾਡਾ ਆਪਣਾ ਹੋਸਟ ਬਾਬਾ ਜੀ ਮੈਂ ਤੁਹਾਨੂੰ ਥੋੜ੍ਹੀ ਦੇਰ ਬਾਅਦ ਜਿਹੜਾ ਖੋਰੇ 47 ਦੇ ਹਵਾਲੇ ਨਾਲ ਕੁਝ ਚੀਜ਼ਾਂ ਹੋਰ ਵੀ ਦੱਸਾਂਗਾ ਠੀਕ ਹੈ ਸਿੱਖ ਪੀਰੀਅਡ ਫੁੱਟ ਸਟੈਪਸ ਇਨ ਪਾਕਿਸਤਾਨ ਸੇਵ ਹਿਸਟੋਰੀਕਲ ਪਲੇਸਿਸ ਆਫ ਪਾਕਿਸਤਾਨ ਔਰ ਅਗਰ ਕਿਸੇ ਨੂੰ ਆਪਣਾ ਅਨਸੈਕਚਰ ਵਿਲੇਜ ਜਾਂ ਆਪਣਾ ਸਿਟੀ ਦੇਖਣਾ ਹੋਵੇ ਤਾਂ ਪਲੀਜ਼ ਮੈਨੂੰ ਤੁਸੀਂ ਕੋਂਟੈਕਟ ਕਰੋ ਔਰ ਉਹ ਤੁਹਾਨੂੰ ਮੈਂ ਰਿਸਰਚ ਦੇ ਥਰੂ ਜਿਹੜਾ ਮੈਂ ਉਹ ਮੈਂ ਔਨਲਾਈਨ ਲੈ ਕੇ ਆਵਾਂਗਾ ਤੁਹਾਡੇ ਫੋਰ ਫਾਦਰਸ ਦਾ ਜਿਹੜਾ ਉਹ ਲਿੰਕਸ ਨੇ ਜਾਂ ਤੁਹਾਡੇ ਫੁੱਟ ਸਟੈਪਸ ਨੇ ਉਹ ਤੁਹਾਨੂੰ ਮੈਂ ਸਾਹਮਣੇ ਲੈ ਕੇ ਆਵਾਂਗਾ ਅਤੇ ਮੈਂ ਅੱਜ ਆਇਆ ਹਾਂ ਚੱਕ 565 ਕਲੰਦਰਾਂ ਵਾਲਾ 'ਚ ਔਰ ਮੈਂ ਸਰਦਾਰ ਕੇਸਰ ਸਿੰਘ ਔਰ ਉਹਨਾਂ ਦੇ ਬੇਟੇ ਅੱਗੋਂ ਮਹਿੰਦਰ ਸਿੰਘ ਦੇ ਬੇਟੇ ਅੱਗੋਂ ਜਿਹੜੇ ਸਨ ਉਹ ਸਰਬਜੀਤ ਸਿੰਘ ਔਰ ਸਰਬਜੀਤ ਦੇ ਬੇਟੇ ਜਿਹੜੇ ਅੱਗੋਂ ਨੇ ਅਜੇ ਪਾਲ ਸਿੰਘ ਪਟਵਾਰੀ ਜੀ ਜਿਹੜੇ ਕਿ ਮੇਰੇ ਗਰੁੱਪ ਮੈਂਬਰ ਵੀ ਨੇ ਪਿਆਰਾ ਨਨਕਾਣਾ ਸਾਹਿਬ ਦੇ ਉੱਤੇ ਔਰ ਮੈਨੂੰ ਜੁਆਇਨ ਕਰ ਰਹੇ ਨੇ ਉਹ ਖੋਰੇ 47 ਦੇ ਸੇਵ ਹਿਸਟੋਰੀਕਲ ਪਲੇਸਿਸ ਆਫ ਪਾਕਿਸਤਾਨ ਸੇਵ ਗੁਰਦੁਆਰਾ ਐਂਡ ਟੈਂਪਲਸ ਆਫ ਪਾਕਿਸਤਾਨ ਪੰਜਾਬ ਪੇਜ ਔਰ ਇਹ ਹੈ ਮੇਰਾ ਪਾਕਿਸਤਾਨ ਪਿਸ਼ਾਵਰੀ ਸਿੰਘ ਤਮਾਮ ਪੇਜਿਸ ਦੇ ਨਾਲ ਮੈਨੂੰ ਉਹ ਲਾਈਕ ਕਰਦੇ ਨੇ ਔਰ ਉਹਨਾਂ ਨੇ ਮੈਨੂੰ ਫੋਲੋ ਕੀਤਾ ਔਰ ਮੇਰੇ ਨਾਲ ਰਾਬਤਾ ਕੀਤਾ ਔਰ ਮੈਂ ਇਹਨਾਂ ਦੇ ਬਜ਼ੁਰਗਾਂ ਦੇ ਇਸ ਵੇਲੇ ਜਿਹੜੇ ਦੋਸਤ ਨੇ ਉਹਨਾਂ ਦੇ ਨਾਲ ਬੈਠਾ ਮੈਂ ਕੁਛ ਦੇਰ ਬਾਅਦ ਫਿਰ ਦੁਬਾਰਾ ਹਾਜ਼ਰ ਹੁੰਦਾ ਵਾਂ ਨਵੇਂ ਸੱਚ ਲੈ ਕੇ